ਤੇਰਾ ਵਿਆਹ ਕੇ ਕੀ ਤੋਰਤਾ ਤੈਨੂੰ, ਭੁੱਲ ਹੀ ਗਈ ਤੂੰ ਤਾਂ ਮੈਨੂੰ। ਲੈ ਮੰਮੀ, ਮਾਵਾਂ ਕਦੇ ਭੁੱਲਦੀਆਂ ਹੁੰਦੀਆਂ ਨੇ, ਮੈਂ ਕਦੋਂ ਭੁੱਲੀ ਆ ਤੈਨੂੰ। ਉਦੋਂ ਬਾਅਦ ਜਿਹੋ ਜਿਹਾ ਤੇਰੇ ਨਾਲ ਵਰਤਣਗੇ ਉਹੋ ਜਿਹਾ ਜੀ। ਮੰਮੀ ਤੂੰ ਇਹੋ ਜਿਹੀ ਗੱਲਾਂ ਕਿਉਂ ਕਰਦੀ ਹੁੰਨੀ ਆ, ਨਾਲੇ ਮੇਰਾ ਚਿੱਤ ਖਰਾਬ ਕਰਦੀ ਆ, ਨਾਲੇ ਤੈਨੂੰ ਕਿਉਂ ਕੁਛ ਹੋਵੇ। ਕੀ ਲੋੜ ਸੀ ਅੱਡ ਹੋਣ ਦੀ, ਕੀ ਪਤਾ ਉਹਦੀ ਭੈਣਾ। ਤੈਨੂੰ ਤਾਂ ਵਧੀਆ ਲੱਗਣਾ ਹੀ ਆ, ਮਸਾ ਤਾਂ ਮੈਂ ਸਾਰਾ ਕੰਮ ਨਿਬੇੜਿਆ ਸੀ, ਹੁਣ ਫੇਰ ਸਾਰਾ ਦਿਨ ਰਸੋਈ ਚ। ਤੈਨੂੰ ਵਾਲੀ ਮੇਰ ਜੀ ਆਉਂਦੇ, ਉਹਨੇ ਕਦੇ ਮੈਨੂੰ ਫੋਨ ਕਰਕੇ ਤਾਂ ਪੁੱਛਿਆ ਤੂੰ ਕਿਵੇਂ ਆ ਕਿਵੇਂ ਨਹੀਂ। ਕੋਈ ਨਾ ਘਰੇ ਆ ਜਾਂਦੇ ਕਰ ਲਾਂਗੇ ਬਹਾ ਕੇ ਗੱਲ, ਫਿਰ ਤੇਰੇ ਨਾਲ ਸਾਹਮਣੇ ਕਰਾ ਦੂੰਗਾ, ਫੇਸ ਟੂ ਫੇਸ ਕਰ ਲਈ। ਘਰ ਚ ਉੱਤਰ ਦਿਨ ਦੇਖਿਆ ਸੀ, ਐਡੇ ਐਡੇ ਝੋਲੇ ਲਿਆ ਗਈ ਆ, ਜੇ ਇੱਧਰ ਆਉਂਦੀ ਆ ਤਾਂ ਵੱਧ ਤਾਂ ਖਰਚੇ ਕਰਵਾ ਕੇ ਜਾਂਦੇ ਨਾ। ਸਟਾਰ ਮੋਢਿਆਂ ਤੋਂ ਆ ਮੈਨੂੰ ਵੀ ਕਹਿੰਦੀ ਆ ਹਨਾ, ਕੁੜੀ ਜੀ ਨੂੰ ਲਿਆਉਂਦਾ ਲਿਆਂਦਾ ਤੂੰ ਮਰ ਜਾਣਾ ਤੇ ਉੱਧਰ ਜਾ ਕੇ ਝੋਲਾ ਧਰ ਲੈਂਦੀ ਆ ਉਹ, ਦੱਸ ਮੈਂ ਕੀ ਕਰਾਂ। ਜੀ ਮੈਂ ਤੁਹਾਨੂੰ ਕਿੰਨੇ ਵਾਰੀ ਕਹਿਣਾ, ਦੀਦੀ ਸੁਣਦੀ ਆ ਨਾ ਮਾਂ ਸੁਣਦੀ, ਆਪਾਂ ਤਾਂ ਇਹਨਾਂ ਦੇ ਕਰਦੇ ਮਰ ਜਾਾਂਗੇ, ਪਰ ਇਹਨਾਂ ਨੇ ਨਹੀਂ ਸੁਣੀ ਆਪਣੀ ਗੱਲ। ਪੈ ਗਿਆ ਸਾਡਾ ਪੈ ਗਿਆ, ਮੈਂ ਤੁਹਾਨੂੰ ਜਿਹੜੀ ਗੱਲ ਕਹਿਣਾ ਵੀ ਜੇ ਆਉਣਾ ਹੁੰਦਾ ਸਿੱਧਾ ਤਾਂ ਇੱਧਰ ਆ ਜਾ ਕਰ, ਸਾਡੇ ਘਰ ਆ ਜਾ ਕਰ, ਨਹੀਂ ਉੱਧਰ ਵੱਡੇ ਦੇ ਘਰੋਂ ਮੁੜ ਜਾ। ਵੱਡੇ ਨੇ ਕਹਿਤਾ ਵੀ ਤੂੰ ਵਗ ਜਾ ਇੱਧਰ ਨਾ ਆਈ, ਉੱਧਰੋਂ ਛੋਟੇ ਨੇ ਕਹਿਤਾ ਵੀ ਤੂੰ ਵਗ ਜਾ ਇੱਧਰ ਨਾ। ਮੇਰੀ ਮਾਂ ਜੇ ਆਉਂਦੀ ਹੈ ਨਾ, ਬਸ ਓਨਾ ਟਾਈਮ ਹੀ ਹੈ ਮੇਰੇ ਪੇਕ ਕੇ। ਮਨਿੰਦਰ ਤੂੰ ਬੈਗ ਜਾ ਕਿੱਧਰ ਚੱਕੀ ਫਿਰਦੀ ਆ ਪੁੱਤ? ਮੰਮੀ ਮੈਂ ਜਾਂਦੀ ਹਾਂ ਘਰੇ। ਜਾਂਦੀ ਹੈ ਅਤੇ ਨਾਲੇ ਤੂੰ ਕਹਿੰਦੀ ਸੀ ਮੈਂ 2-4 ਦਿਨ ਲਾਊਂਗੀ। ਮੰਮੀ ਲਾਉਣੇ ਤਾਂ ਹੈਗੇ ਸੀ, ਘਰੇ ਤਾਂ ਕਹਿ ਕੇ ਆਈ ਸੀ, ਪਰ ਜਦੋਂ ਵੀਰੇ ਨੇ ਕਹਿਤਾ ਵੀ ਘਰੋਂ ਵਗ ਜਾ, ਉੱਧਰ ਹਰਪ੍ਰੀਤ ਨੇ ਕਹਿਤਾ ਮੈਨੂੰ, ਕਹਿੰਦੀ ਆਈ ਨਾ ਸਾਡੇ ਘਰੇ ਵਗ ਜਾ ਇੱਥੋਂ, ਫਿਰ ਮੇਰਾ ਰਹਿਣ ਦਾ ਕੀ ਫਾਇਦਾ ਮਾਂ ਇੱਥੇ। ਨਾ ਤੈਨੂੰ ਰਾਜਪਾਲ ਨੇ ਵੀ ਐਂ ਕਹਿਤਾ? ਰਾਜਪਾਲ ਤਾਂ ਨਹੀਂ ਬੋਲਿਆ, ਪਰ ਰਾਜਪਾਲ ਤਾਂ ਐਂ ਕਹਿੰਦਾ ਸੀ, ਕਹਿੰਦੇ ਜੇ ਉੱਧਰ ਵੱਡੇ ਬੰਨੀ ਆਈ ਹੈ ਨਾ ਤਾਂ ਵੱਡੇ ਬੰਨੀ ਰਹੀ। ਲੈ ਆਹ ਪਤਾ ਨਹੀਂ ਕੀ ਸਰੀਕਾ ਹੋਇਆ ਇਹਨਾਂ ਨੂੰ, ਆ ਕੇ ਜਿੱਧਰ ਆ ਗਈ ਉੱਧਰ ਹੀ ਰਹੀ। ਇਹਨਾਂ ਦੇ ਦਿਮਾਗ 'ਚ ਇਹ ਗੱਲ ਕਿਉਂ ਨਹੀਂ ਵੜਦੀ ਵੀ ਭੈਣ ਤਾਂ ਸਾਡੀ ਸਾਂਝੀ ਹੈ, ਦੋਨਾਂ ਦੀ ਇੱਕੋ ਜੀ। ਮੈਂ ਹੁਣ ਕਿਵੇਂ ਸਮਝਾ ਗਈ, ਕਿਹੜਾ ਆਪਣੇ ਆਖੇ ਲੱਗਦੇ ਆ, ਦੋਨਾਂ ਨੇ ਇੱਕ ਹੀ ਜਿੱਦ ਫੜ ਰੱਖੀ ਆ ਵੀ ਅਸੀਂ ਇੱਕ ਦੂਜੇ ਨੂੰ ਬੁਲਾਉਣਾ ਹੀ ਨਹੀਂ। ਕੀ ਪਤਾ ਭਾਈ ਕੀ ਇਹਨਾਂ ਦੇ ਮਨਾਂ 'ਚ ਫਰਕ ਪਏਗਾ। ਚੱਲ ਕੋਈ ਨਹੀਂ ਪੁੱਤ, ਤੂੰ ਕਿਹੜਾ ਇਹਨਾਂ ਦਾ ਕਰਕੇ ਰਹਿਣਾ, ਤੂੰ ਮੇਰਾ ਕਰਕੇ ਰਹਿਣਾ, ਤੂੰ 2 ਦਿਨ ਲਾ ਜਾ, ਇਹਨਾਂ ਨੂੰ ਕੀ ਕਹਿਣਾ ਤਾਂ ਮੈਂ ਭੌਂਕੀ ਜਾਂਦੇ ਆ। ਤੇਰੇ ਕਰਕੇ ਤਾਂ ਇਸ ਪਰ ਹੁਣ ਰਿਹਾ ਨਹੀਂ ਜਾਂਦਾ, ਇਹੋ ਜਿਹੀਆਂ ਗੱਲਾਂ ਸੁਣ ਕੇ ਨਹੀਂ ਰਿਹਾ ਜਾਂਦਾ। ਮੈਂ ਨਹੀਂ ਇੱਥੇ ਆਉਂਦੀ ਹੁਣ, ਜੇ ਤੂੰ ਮੈਨੂੰ ਮਿਲਣਾ ਹੁੰਦਾ ਨਾ ਤਾਂ ਮੇਰੇ ਕੋਲ ਉੱਥੇ ਆ ਜਾ ਕਰ, ਅਤੇ ਉੱਥੇ 4 ਦਿਨ ਲਾ ਜਾ ਕਰ। ਲੈ ਪੁੱਤ ਉੱਥੇ ਮੈਂ 4 ਦਿਨ ਬੈਠੀ ਸੋਹਣੀ ਲੱਗਦੀਆਂ, ਨਾਲੇ ਕੁੜੀਆਂ ਕਤਰੀਆਂ ਦਾ ਮਿਲਣ ਗਿਲਣ ਬਣਿਆ ਹੁੰਦਾ, ਮਾਵਾਂ ਥੋੜ੍ਹੀ ਝੋਲਾ ਚੱਕ ਕੇ ਬਹਿੰਦੀਆਂ ਹੁੰਦੀਆਂ ਕੁੜਮਾਂ ਦੇ ਪਿੰਡ ਜਾ ਕੇ। ਮੰਮੀ ਜੇ ਧੀਆਂ ਦਾ ਮਿਲਣਾ ਬਣਿਆ ਹੁੰਦਾ ਨਾ ਤਾਂ ਮੈਂ ਮਿਲਣ ਹੀ ਆਈ ਸੀ ਆਪਣੇ ਭਰਾ ਨੂੰ, ਮੈਂ ਕਿਹੜਾ ਤਾਂ ਕੁਛ ਲੈ ਕੇ ਜਾਣਾ ਸੀ ਜਾਂ ਕੋਈ ਲਾਲਚ ਮਾਰੀ ਆਈ ਸੀ, ਮੈਂ ਤੈਨੂੰ ਇਹਨਾਂ ਨੂੰ ਮਿਲਣ ਆਈ ਸੀ, ਪਰ ਇਹਨਾਂ ਨੇ ਮੈਨੂੰ ਐਂ ਕਹਿਤਾ। ਉਹ ਨਾ ਇਹਨਾਂ ਦੇ ਮਗਰ ਲੱਗ ਕੇ ਨਾ ਜਾ, ਜਦੋਂ ਮੈਂ ਬੈਠੀ ਹਾਂ ਤੂੰ ਨਾ ਬੁਲਾ ਇਹਨਾਂ ਨੂੰ, 2 ਦਿਨ ਮੇਰੇ ਕੋਲ ਰਹਿ ਜਾ ਪੁੱਤ। ਮੰਮੀ ਮੇਰਾ ਦਿਲ ਦੁਖੀ ਹੁੰਦਾ, ਐਵੇਂ ਕਿਵੇਂ ਨਾ ਬੁਲਾਵਾਂ, ਕੋਲ ਦੀ ਲੰਘ ਜਾਂਦੇ ਆ, ਨਾ ਕੋਈ ਗੱਲ ਕਰਦੇ ਨਾ ਕੋਈ ਬਾਤ ਕਰਦੇ ਆ, ਮੇਰਾ ਵੀ ਦਿਲ ਦੁਖੀ ਹੁੰਦਾ। ਮੈਂ ਨਹੀਂ ਰਹਿ ਸਕਦੀ, ਮੈਂ ਤਾਂ ਅੱਜ ਜਾਊਂਗੀ। ਹਾਂ ਜੇ ਤੂੰ ਮਿਲਣ ਆਉਣਾ ਤਾਂ ਮੈਨੂੰ ਮਿਲਿਆ ਹੀ, 2 ਦਿਨ ਤੈਨੂੰ ਕੋਈ ਕੁਛ ਨਹੀਂ ਕਹਿੰਦਾ, ਪਰ ਮੈਂ ਇੱਥੇ ਨਹੀਂ ਆਇਆ ਕਰਦੀ। ਆਉਣਾ ਤਾਂ ਕਾਹਤੋਂ ਨਹੀਂ ਪੁੱਤ, ਚੱਲ ਆ ਕੇ ਮੈਨੂੰ ਤਾਂ ਮਿਲ ਜਾ ਕਰ। ਚੱਲ ਨਾ ਭਾਈ 1-2 ਦਿਨ ਲਾ ਜਾ ਕਰ, ਹੋਰ ਕੀ ਆ, ਮੇਰਾ ਤਾਂ ਢਿੱਡ ਮੱਚਦਾ ਹੀ ਹੈ ਵੀ ਮੇਰੀ ਧੀ ਮਿਲਣ ਆਵੇ, ਮੈਂ ਵੀ ਉਡੀਕਦੀ ਹਾਂ ਤੈਨੂੰ। ਮੰਮੀ ਤੂੰ ਤਾਂ ਉਡੀਕਦੀ ਆ, ਪਰ ਜਿੰਨਾ ਟਾਈਮ ਤੂੰ ਆ ਨਾ ਬਸ ਤੂੰ ਵੀ ਉਡੀਕੇਂਗੀ, ਹੋਰ ਕਿਸੇ ਨੇ ਇੱਥੇ ਮੈਨੂੰ ਨਹੀਂ ਉਡੀਕਣਾ। ਇਹ ਤਾਂ ਸਹੀ ਗੱਲ ਹੈ ਪੁੱਤ, ਕੋਈ ਨਹੀਂ ਕਿਸੇ ਦਾ ਅੱਜ ਕੱਲ੍ਹ, ਨਾਲੇ ਭਰਾਵਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ ਜਿਹੜੇ ਘਰ ਵਾਲੀਆਂ ਦੇ ਮਗਰ ਲੱਗ ਜਾਂਦੇ ਆ। ਹੈ ਮੰਮੀ ਜੇ ਬਾਪੂ ਅੱਜ ਜਿਉਂਦਾ ਹੁੰਦਾ ਨਾ ਤਾਂ ਇਹਨਾਂ ਦੀ ਹਿੰਮਤ ਨਹੀਂ ਸੀ ਵੀ ਮੈਨੂੰ ਐਂ ਬੋਲ ਜਾਂਦੇ, ਹੁਣ ਤਾਂ ਮੈਨੂੰ ਬਾਹਲੀ ਯਾਦ ਆਉਂਦੀ ਹੈ ਬਾਪੂ ਦੀ। ਬਾਪੂ ਦੀ ਯਾਦ ਪੁੱਤ ਤੈਨੂੰ ਆਉਂਦੀ ਆ, ਪਰ ਇਹਨਾਂ ਨੇ ਤਾਂ ਬਾਪੂ ਦੀ ਭੋਰਾ ਕਦਰ ਨਹੀਂ ਕਰੀ, ਨਾਲੇ ਤੇਰੇ ਸਾਹਮਣੇ ਹੁਣ ਤੇਰੀ ਤੇ ਮੇਰੀ ਕਿੰਨੀ ਕੁ ਕਦਰ ਕਰਦੇ ਆ ਇਹ। ਉਹੀ ਤਾਂ ਮਾਂ, ਚੱਲ ਮੈਂ ਤਾਂ ਵਗ ਜੂੰਗੀ, ਪਰ ਤੂੰ ਤਾਂ ਸਾਰੀ ਉਮਰ ਇੱਥੇ ਹੀ ਰਹਿਣਾ, ਤੂੰ ਕਿਵੇਂ ਕੱਢਦੀ ਹੋਏਗੀ। ਸਹੀ ਗੱਲ ਹੈ ਪੁੱਤ, ਚੱਲ ਕੋਈ ਨਹੀਂ ਧੀਏ ਐਂ ਕਰ ਫਿਰ, ਆ ਲੈ ਤੂੰ ਨਾ ਜਾਂਦੀ ਹੋਈ ਕੱਪੜੇ ਲੈ ਜੀ, ਮੈਨੂੰ ਤਾਂ ਆਏ ਸੀਗਾ। ਚੱਲ ਤੂੰ ਰਵੇਂਗੀ ਤਾਂ ਆਪਾਂ ਮੈਂ ਦਵਾ ਲਿਆਉਂਗੀ ਤੈਨੂੰ, ਆਹ ਲੈ ਫੜ। ਮੰਮੀ ਕੀ ਲੋੜ ਹੈ ਪੈਸਿਆਂ ਦੀ, ਮੈਂ ਕਿਹੜਾ ਕੱਪੜੇ ਲੈਣ ਆਈ ਸੀ ਇੱਥੇ, ਮੈਨੂੰ ਨਹੀਂ ਚਾਹੀਦੇ ਪੈਸੇ। ਮੈਨੂੰ ਪਤਾ ਨਾ ਵੀ ਧੀ ਨੂੰ ਖਾਲੀ ਹੱਥ ਨਹੀਂ ਤੋਰੀ ਦਾ ਹੁੰਦਾ, ਆਹ ਫੜ। ਮੰਮੀ ਤੂੰ ਆਪਦੀ ਪੈਨਸ਼ਨ 'ਚ ਮਾੜੇ ਮੋਟੇ ਜੋੜਦੀ ਆ, ਕਿਉਂ ਮੈਨੂੰ ਦੇਈ ਜਾਂਦੇ ਆ? ਫਿਰ ਮੈਂ ਕਿਹਨੂੰ ਦੇਣੇ ਆ ਪੁੱਤ, ਕੋਈ ਤੈਨੂੰ ਝੁੱਗਾ ਜਾਮਾ ਦੇਣਾ, ਇਹਨਾਂ ਨੇ ਤਾਂ ਨਾ ਮੈਨੂੰ ਕੁਛ ਦੇਣਾ ਤੇ ਨਾ ਮੈਂ ਇਹਨਾਂ ਤੋਂ ਕੁਛ ਲੈਣਾ। ਚੱਲ ਦਵਾਈ ਬੂਟੀ ਆ ਜਾਂਦੀ ਹੈ ਤੇਰੀ ਇੰਨੇ ਨਾਲ। ਚੱਲ ਕੋਈ ਨਹੀਂ ਪੁੱਤ, ਆਉਂਦੀਆਂ ਫਿਰਨੀਆਂ ਦਵਾਈਆਂ ਬੂਟੀਆਂ ਤਾਂ, ਅਤੇ ਤੂੰ ਨਾਲ ਤਾਂ ਆਪਦਾ ਪਹਾੜਾ ਜੋੜਾ ਭਰ ਲਈ,
ਤੇ ਨਾਲੇ ਆਹ ਆਪਦਾ ਵਧੀਆ ਸੂਟ ਲਈ ਨਹੀਂ ਚੰਗਾ। ਮੰਮੀ ਕਿਸੇ ਨੇ ਐਵੇਂ ਨਹੀਂ ਕਿਹਾ ਹੈ ਨਾ, ਪੇਕੇ ਤਾਂ ਮਾਂ ਪਿਓ ਨਾਲ ਹੀ ਹੁੰਦੇ ਆ, ਮਾਂ ਪਿਓ ਮੈਨੂੰ ਜਦੋਂ ਨਹੀਂ ਰਹਿੰਦਾ ਨਾ ਉਦੋਂ ਨਹੀਂ ਕੋਈ ਪਛਾਣਦਾ, ਨਾ ਭਰਾ ਨਾ ਭਰਜਾਈਆਂ। ਸਹੀ ਗੱਲ ਹੈ ਪੁੱਤ, ਫਿਰ ਤਾਂ ਵਰਤੋਂ ਦੀ ਸਕੀਰ ਰਹਿ ਜਾਂਦੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਇਹ ਤੇਰੇ ਨਾਲ ਵਰਤਣਗੇ। ਇਹ ਤਾਂ ਨਹੀਂ ਵਰਤਦੇ ਮਾਂ, ਕਿੱਥੇ ਵਰਤਦੇ, ਜਿਨ੍ਹਾਂ ਨੇ ਮੂੰਹ 'ਤੇ ਮੈਨੂੰ ਐਂ ਕਹਿਤਾ ਵੀ ਹਾਂ ਇੱਥੇ ਸਾਡੇ ਘਰੋਂ ਵਗ ਜਾ, ਨਾਲੇ ਮੈਂ ਵੀ ਤਾਂ ਇੱਥੇ ਰਹੀ ਹਾਂ, ਮੇਰਾ ਵੀ ਘਰ ਹੈ, 25 ਸਾਲ ਮੈਂ ਇੱਥੇ ਰਹੀ ਹਾਂ, ਫਿਰ ਕੀ ਹੋ ਗਿਆ ਜੇ ਹੁਣ ਵਿਆਹ ਹੋ ਗਿਆ ਮੇਰਾ। ਚੱਲ ਪੁੱਤ, ਸਬਰ ਦਾ ਘੁੱਟੀ ਭਰਨਾ ਹੁੰਦਾ ਗਾ, ਤੂੰ ਆਪਦੇ ਘਰੇ ਸੌਖੀ ਹੈ ਨਾ, ਚੱਲ ਪਰਮਾਤਮਾ ਤੈਨੂੰ ਰੰਗ ਭਾਗ ਲਾਵੇ, ਤੂੰ ਐਵੇਂ ਇਹਨਾਂ ਦੀ ਚਿੰਤਾ ਨਾ ਕਰਿਆ ਕਰ ਤੇ ਨਾ ਤੂੰ ਮੇਰੀ ਚਿੰਤਾ ਕਰਿਆ ਕਰ। ਕਿਉਂ ਮਾਂ, ਚਿੰਤਾ ਤਾਂ ਹੁੰਦੀ ਆ, ਚਲੋ ਉੱਥੇ ਤਾਂ ਸੌਖੀਆਂ ਪਰ ਇੱਧਰੋਂ ਤਾਂ ਔਖੀਆਂ ਨਾ, ਇੱਕ ਦੁੱਖ ਤਾਂ ਹੈਗਾ ਹੀ ਹੈ ਮੈਨੂੰ। ਔਖੀ ਤਾਂ ਪੁੱਤ ਸੁੱਖ ਨਾਲ ਰੰਗ ਭਾਗ ਲੱਗੇ ਹੋਏ ਆ, ਪਰ ਇਹਨਾਂ ਦੀ ਕਰਤੂਤ ਮਾੜੀ ਹੈ, ਇਹ ਵਰਤਣਾ ਨਹੀਂ ਜਾਣਦੇ। ਚੱਲ ਕੋਈ ਨਾ ਮਾਂ, ਕੋਈ ਹੱਲ ਤਾਂ ਕਰਾਂਗੇ, ਇਹਨਾਂ ਦੀ ਗੱਲ ਤਾਂ ਸੁਲਝਾਉਣੀ ਪਊਗੀ ਆਪਾਂ ਨੂੰ, ਐਂ ਕਿੰਨਾ ਕੁ ਟਾਈਮ ਚੱਲੂਗਾ। ਕੋਈ ਨਾ ਪੁੱਤ, ਜਦੋਂ ਬੰਦੇ ਨੇ ਆਪਦੇ ਨਾਲ ਬਣਦੀਆਂ ਨਾ ਫਿਰ ਕੰਨ ਖੁੱਲਦੇ ਹੁੰਦੇ ਆ ਵੀ ਹਾਂ ਇਸ ਥਾਂ 'ਤੇ ਅਸੀਂ ਕੀ ਕੀਤਾ ਸੀ ਅਤੇ ਉਸੇ ਥਾਂ 'ਤੇ ਹੀ ਅਸੀਂ ਅੱਜ ਆਪ ਖੜੇ ਹਾਂਗੇ। ਸਹੀ ਗੱਲ ਆ ਮਾਂ, ਚੱਲ ਮਾਂ ਫਿਰ ਮੈਂ ਜਾਂਦੀ ਹਾਂ, ਬੱਸ ਵੀ ਲੰਘ ਜੂਗੀ। ਚੱਲ ਪੁੱਤ, ਫਿਰ ਮੈਂ ਤੈਨੂੰ ਚੜ੍ਹਾ ਆਉਂਦੀ ਹਾਂ, ਚਾਹ ਦੀ ਘੁੱਟ ਪੀ ਲੈਂਦੀ ਬਣਾ ਦਿੰਦੀ ਹਾਂ। ਨਾ ਬਸ ਮਾਂ, ਨਹੀਂ ਪੀਣੀ, ਚਾਹ ਉੱਥੇ ਜਾ ਕੇ ਪੀ ਲੂੰ ਘਰੇ। ਚੱਲ ਚੰਗਾ ਧੀਏ, ਆਪਦੇ ਘਰੇ ਸੁਖੀ, ਬਸ ਜਿਹੋ ਜਿਹੀ ਇਹਨਾਂ ਦੀ ਮੱਤ ਇਹਨਾਂ ਨੇ ਵਰਤ ਲਈ, ਗਏ ਘਰ ਦੀਆਂ ਉਹ ਆ ਗਈਆਂ। ਸਹੀ ਗੱਲ ਮਾਂ, ਚੱਲ ਕੋਈ ਨਾ, ਤੂੰ ਵੀ ਫਿਕਰ ਨਾ ਕਰ, ਹੁੰਦਗਾ ਤਾਂ ਇਹਨਾਂ ਨੂੰ ਵੀ ਸਮਝਾਉਂਦਗਾ। ਲੈ ਕਮਾਲ ਹੋ ਗਈ, ਉਹ ਤਾਂ ਮੈਨੂੰ 4-5 ਦਿਨ ਕਹਿ ਗਈ ਸੀ ਆ ਵੀ ਗਈ ਹੈ। ਬਸ ਮੇਰਾ ਜੀ ਨਹੀਂ ਲੱਗਿਆ ਉੱਥੇ, ਤਾਂ ਹੀ ਆ ਗਈ ਮੈਂ। ਕਿਉਂ ਜੀ ਕਿਉਂ ਨਹੀਂ ਲੱਗਿਆ? ਤੁਹਾਨੂੰ ਪਤਾ ਜਦੋਂ ਵੀਰ ਹੋਰੇ ਅੱਡ ਹੋਇਆ ਪਹਿਲੀ ਵਾਰ ਗਈ ਸੀ ਉੱਥੇ, ਹੈ ਨਾ, ਮੇਰਾ ਮਨ ਜਿਹਾ ਹੀ ਨਹੀਂ ਲੱਗਿਆ, ਕਦੇ ਉੱਧਰ ਜਾ ਕਦੇ ਇੱਧਰ ਜਾ, ਹੈ ਨਾ, ਇੱਕ ਬੇਬੇ ਦਾ ਮੂਡ ਖਰਾਬ ਕਰ ਰੱਖਿਆ ਸੀਗਾ ਆਪਦਾ। ਕਿਉਂ, ਠੀਕ ਤਾਂ ਸੀਗੀ ਬੇਬੇ? ਬੇਬੇ ਤਾਂ ਠੀਕ ਆ, ਬਸ ਤੁਹਾਨੂੰ ਪਤਾ ਹੀ ਆ ਵੀ ਦੋਨੇ ਭਰਾ ਅੱਡ ਹੋ ਗਏ, ਹੈ ਨਾ, ਫਿਰ ਵੀ ਇੱਦਾਂ ਮਾਵਾਂ ਨੂੰ ਤਾਂ ਹੁੰਦਾ ਹੀ ਆ। ਹੁੰਦਾ ਤਾਂ ਹੈਗਾ ਗਾ, ਨਾਲ ਮੇਰਾ ਵੀ ਨਹੀਂ ਫਿਰ ਜੀ ਜਿਹਾ ਲੱਗਿਆ ਉੱਥੇ, ਮਨ ਜਿਹਾ ਔਖਾ ਹੀ ਹੋਈ ਗਿਆ, ਤਾਂ ਮੈਂ ਕਿਹਾ ਚੱਲ ਘਰੇ ਵਗ ਜਾਂਦੀ ਹਾਂ। ਅਤੇ ਫਿਰ ਇੱਕ ਪਾਸੇ ਲਾ ਲੈਂਦੀ 4 ਦਿਨ, ਜ਼ਰੂਰੀ ਤਾਂ ਨਹੀਂ ਸੀ ਦੋਨੇ ਪਾਸੇ ਜਾਣਾ ਸੀ? ਫਿਰ ਇੱਕ ਪਾਸੇ ਲਾਉਂਦੀ ਫਿਰ ਦੂਜਾ ਗੁੱਸੇ ਹੁੰਦਾ। ਚੱਲ ਕੋਈ ਨਾ, ਫਿਰ ਹੁਣ ਤੂੰ ਕਿੰਨੇ ਕੁ ਦਿਨ ਅੱਖ ਬੋਲ ਸਹੀ ਕਰੀ ਜਾਏਂਗੀ? ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਕੁਛ ਕੋਈ ਹੱਲ ਕਰ ਗਏ, ਆਪਾਂ ਇਹਨਾਂ ਨੂੰ ਇਕੱਠੇ ਕਰ ਗਏ, ਐਂ ਨਹੀਂ ਚੱਲਣਾ ਹੈਗਾ, ਜਿਵੇਂ ਕਰਦੇ ਤਾਂ ਇੰਨਾ ਬੈਰ ਬੰਨੀ ਬੈਠੇ ਆਪਸ ਵਿੱਚ, ਦੇਖਣਾ ਪਸੰਦ ਨਹੀਂ ਕਰਦੇ ਇੱਕ ਦੂਜੇ ਨੂੰ। ਇਕੱਠੇ ਤਾਂ ਆਪਾਂ ਫੇਰ ਹੀ ਕਰ ਸਕਦੇ ਨਾ ਮਨਿੰਦਰ, ਜੇ ਆਪਾਂ ਨੂੰ ਕੋਈ ਗੱਲ ਪਤਾ ਹੋਵੇ। ਗੱਲ ਤਾਂ ਕੋਈ ਦੱਸਦੇ ਨਹੀਂ। ਗੱਲ ਤਾਂ ਕੀ ਹੋਣੀ ਆ, ਬਸ ਲੋਕਾਂ ਦੀਆਂ ਗੱਲਾਂ 'ਚ ਆਉਂਦੇ ਆ, ਕੋਈ ਇਹਨੂੰ ਗੱਲ ਆ ਜਾਂਦਾ, ਕੋਈ ਉਹਨੂੰ ਗੱਲ ਆ ਜਾਂਦਾ, ਬਸ ਆਪਸ 'ਚ ਲੜ ਪੈਂਦੇ ਦੋਨੇ ਭਰਾ। ਯਾਰ ਫਿਰ ਗਲਤ ਗੱਲ ਆ ਨਾ ਉਹਨਾਂ ਦੀ, ਜਵਾਕ ਥੋੜ੍ਹੀ ਆ ਵੀ ਲੋਕਾਂ ਦੀਆਂ ਗੱਲਾਂ 'ਚ ਆ ਜਾਂਦੇ ਆ, ਉਹ ਚੰਗੇ ਭਲੇ ਸਿਆਣੇ ਬਿਆਣੇ ਬੰਦੇ ਆ, ਉਹ ਕਬੀਲਦਾਰੀ ਵਾਲੇ ਆ। ਆਹੀ ਗੱਲ ਤਾਂ ਮੈਂ ਸਮਝਾ ਕੇ ਆਈ ਸੀ, ਪਰ ਮੇਰੀ ਕਿਹੜਾ ਉੱਥੇ ਕੋਈ ਸੁਣਦਾ। ਫਿਰ ਹੁਣ ਕੀ ਕਰੀਏ, ਤੂੰ ਦੱਸ ਮੈਨੂੰ ਕਿਵੇਂ ਹੱਲ ਕੱਢ ਸਕਦੇ ਆ ਇਸ ਗੱਲ ਦਾ? ਤੁਸੀਂ ਕੁਝ ਸੋਚੋ ਨਾ, ਆਪਾਂ ਸਮਝਾ ਦਈਏ ਇਹਨਾਂ ਨੂੰ, ਦੁਬਾਰੇ ਇਕੱਠੇ ਹੋ ਜਾਣੇ ਇਹ। ਕੋਈ ਨਾ, ਫਿਰ ਜਦੋਂ ਛੁੱਟੀਆਂ ਆਈਆਂ ਉਦੋਂ ਜਾ ਵੜਾਂਗੇ, ਉੱਥੇ ਜਾ ਕੇ ਗੱਲਬਾਤ ਕਰ ਲਾਂਗੇ। ਹੋਰ ਕੀ, ਹੁਣ ਤਾਂ ਮੈਂ ਵੀ ਨਹੀਂ ਸਕੂਲ ਛੱਡ ਸਕਦਾ, ਤੈਨੂੰ ਪਤਾ ਤਾਂ ਹੈ। ਹੁਣ ਤਾਂ ਟਾਈਮ ਹੀ ਬਾਹਲਾ ਪੈ ਜੂਗਾ ਇਹਨਾਂ ਨੂੰ, ਕਿੱਥੇ ਦੁਬਾਰੇ ਇਕੱਠੇ ਹੋਣਗੇ ਇਹ? ਅਪ੍ਰੈਲ ਤਾਂ ਚੱਲ ਪਿਆ ਰਾਹ, ਹੁਣ ਮਈ 'ਚ ਛੁੱਟੀਆਂ ਹੋਣਗੀਆਂ, ਉਦੋਂ ਜਾ ਆਵਾਂਗੇ, ਜਾਂ ਫਿਰ ਸ਼ਨੀ ਐਤਵਾਰ ਨੂੰ ਕੋਈ ਟਾਈਮ ਰੱਖ ਲਓ। ਆਪਣੀ ਗੱਲ ਕਿਹੜਾ ਸੁਣਨਗੇ, ਜੇ ਆਪਣੀ ਗੱਲ ਸੁਣਨੀ ਹੁੰਦੀ ਨਾ ਕਿੱਦੇ ਦੀ ਸੁਣ ਲੈਂਦੇ। ਉਹ ਪੁਰਾਣੇ ਪੁਰਾਣੇ ਤਾਂ ਮੰਨਣਗੇ ਹੀ ਉਹ। ਨਸ਼ੇ ਜਦੋਂ ਅੱਡ ਹੁੰਦੇ ਸੀਗੇ ਉਦੋਂ ਕਿਹੜਾ ਆਪਣੇ ਨੂੰ ਪੁੱਛ ਕੇ ਅੱਡ ਹੋਏ ਸੀ ਆਪਾਂ ਨੂੰ, ਉਦੋਂ ਵੀ ਤਾਂ ਅੱਡ ਹੋ ਹੀ ਗਏ ਸੀ। ਉਹ ਤਾਂ ਤੇ ਕਾ ਉਦੋਂ ਨਹੀਂ ਕੁਝ ਪਤਾ ਲੱਗਦਾ ਹੁੰਦਾ, ਹੁਣ ਟਾਈਮ ਪੈ ਗਿਆ, ਹੁਣ ਸਮਝ ਸਕਦੇ ਆ, ਦੋਨੇ ਭਰਾਵਾਂ ਨੂੰ ਇਕੱਠੇ ਕਰਾਂਗੇ, ਬੈਠ ਕੇ ਗੱਲ ਕਰ ਲਾਂਗੇ, ਕੋਈ ਹੋਰ ਹੱਲ ਸੋਚ ਲਓ ਨਾ। ਕੀ ਸੋਚਾਂ, ਕੀ ਕਰਦੇ ਹੋ? ਦੇਖਦਾ ਕੁਛ ਸੱਚ। ਹਾਂ ਮੈਂ ਤੈਨੂੰ ਐਂ ਕਹਿੰਦਾ ਸੀ, ਹੈਗਾ ਹੱਲ ਮੇਰੇ ਕੋਲ, ਕਰਦਾ ਇਕੱਠੇ ਤੇਰੇ ਭਾਈਆਂ ਨੂੰ। ਕੀ ਹੱਲ ਹੈ? ਕੋਈ ਗੱਲ ਨਹੀਂ, ਦੱਸ ਦੂੰਗਾ, ਕੋਈ ਚਾਹ ਪਾਣੀ ਤਾਂ ਲਿਆ ਦੇ ਮੈਨੂੰ। ਚੱਲ ਚਾਹ ਬਣਾ ਕੇ ਲਿਆਉਣੀ ਮੈਂ, ਪਰ ਇਹ ਕੰਮ ਜ਼ਰੂਰ ਕਰਿਓ। ਅੱਧਾ ਖਾਂਦਾ ਰਹਿ ਗਿਆ, ਦੁਬਾਰੇ ਫਿਰ ਜਾਣਾ ਹੋਊਗਾ, ਜਵਾਬ ਵੀ ਸਿਰ ਖਾ ਲੈਂਦੇ। ਲੈ ਕੋਈ ਨਹੀਂ, ਕਰ ਦੂੰਗਾ ਹੱਲ, ਵਧੀਆ ਵੀ ਬਣਾ ਲੈ ਚਾਹ। ਹਰਪ੍ਰੀਤ? ਹਾਂਜੀ ਮੰਮੀ ਜੀ। ਰਾਜਪਾਲ ਕਿੱਧਰ ਗਿਆ ਕੁੜੇ? ਇੱਧਰ ਤੇ ਗਏ ਹੋਏ ਨੇ ਮੰਮੀ, ਉਹ ਤਾਂ ਬਾਹਰ ਨੇ। ਹੁਣ ਤਾਂ ਕਿਸੇ ਵੇਲੇ ਘਰੇ ਵੀ ਖੜ ਜਾ ਕਰ।
ਕਿਉਂ ਮੰਮੀ ਉਹ ਕਿਹੜਾ ਵਿਹਲਾ ਤੁਰਿਆ ਫਿਰਦਾ, ਕੰਮ ਨੂੰ ਗਿਆ? ਆਹੋ ਕੰਮ ਹੀ ਸੋਨੂੰ ਆ, ਹੋਰ ਤਾਂ ਸਾਰੀ ਦੁਨੀਆ ਵਿਹਲੀ ਹੈ। ਆਹੋ ਗੱਲਾਂ ਵੇਖ ਲਾ ਕਰਦੇ, ਮੈਨੂੰ ਸਿਖਾਉਂਦੇ ਆ ਕੰਮ, ਨਾ ਮੈਂ ਕੰਮ ਨਹੀਂ ਕਰੇ। ਨਾ ਅਸੀਂ ਕੀ ਸਿਖਾਤਾ ਮੰਮੀ, ਤੁਸੀਂ ਐਂ ਬੋਲੀ ਜਾਂਦੇ ਹੋ। ਨਾ ਮੈਨੂੰ ਐਂ ਦੱਸ ਨੀ, ਤੂੰ ਕੁੜੀ ਨੂੰ ਕੀ ਕਿਹਾਗਾ? ਕੁੜੀ ਨੂੰ ਕੀ ਕਹਿਣਾ, ਅਸੀਂ ਕਿਹੜਾ ਉਹਦੀ ਗੋਲੀ ਮਾਰਤੀ। ਲੈ ਵੇਖ ਲਾ ਅੱਗੇ ਗੋਲੀ ਮਾਰਤੀ। ਨਾ ਤੁਸੀਂ ਉਹਨੂੰ ਕਹਿ ਤਾ ਆ ਕੇ ਸਾਡੇ ਘਰੇ ਨਾ ਆਇਆ ਕਰ। ਤੇ ਮੈਂ ਤਾਂ ਕਹੂੰਗੀ ਮੰਮੀ, ਜੇ ਤੁਹਾਡੇ ਕੋਲੋਂ ਤਾਂ ਤੁਹਾਡੇ ਕੋਲ ਨਹੀਂ ਰਵੇ। ਨਾ ਸਾਡੇ ਕੰਨੀ ਆਉਂਦੀ ਹੈ ਤੇ ਤੁਹਾਡੀ ਕੁਛ ਲੱਗਦੀ ਨਹੀਂ ਉਹ। ਸਾਡੀ ਕੁਛ ਨਹੀਂ ਲੱਗਦੀ, ਜੇ ਕੁਛ ਲੱਗਦੀ ਹੋਵੇ ਤਾਂ ਸਾਡੇ ਕੋਲ ਨਹੀਂ ਰਵੇ। ਵੇਖ ਲਾ ਕੀ ਲੱਛਣ ਕਰਦੀਆਂ ਨੇ, ਬੈਰ ਨਾ ਬਣੀਆਂ ਬੈਠੀਆਂ ਆਪਸ ਵਿੱਚ ਦੀ, ਇੱਕ ਦੂਜੀ ਦੀਆਂ ਵਿੱਚ ਮੇਰੀ ਧੀ ਨੂੰ ਲੈ ਲਿਆ ਇਹਨਾਂ ਨੇ। ਤੇਰੀ ਧੀ ਨੂੰ ਸਮਝਾ ਦੇ ਸਾਡੇ ਇੱਧਰ ਆਉਣ ਦੀ ਲੋੜ ਨਹੀਂ, ਜੇ ਰਾਜਪਾਲ ਨੂੰ ਮਿਲਣਾ ਤਾਂ ਉੱਧਰ ਬੁਲਾ ਲਿਆ ਕਰੇ ਬਸ। ਕਿਉਂ ਕਿਉਂ ਮੰਮੀ, ਕਿਉਂ ਵਾਲੀ ਕੀ ਗੱਲ ਹੈ ਇਹਦੇ ਵਿੱਚ, ਝੋਲੇ ਵੀ ਤੇਰੇ ਕੋਲ ਹੀ ਭਰ-ਭਰ ਕੇ ਲਿਆਉਂਦੇ, ਨਾਲੇ ਤੂੰ ਉੱਧਰ ਤੈਨੂੰ ਮਿਲਣ ਆਉਂਦੇ, ਸਾਨੂੰ ਥੋੜੀ ਮਿਲਣ ਆਉਂਦੀ ਆ। ਨਾ ਕਿਹੜੇ ਝੋਲੇ ਭਰ ਕੇ ਲਿਆਉਂਦੀ ਆ ਉਹ, ਜਿਹੋ ਜਿਹਾ ਛੂਟ ਤੈਨੂੰ ਤੇ ਰਾਜਪਾਲ ਨੂੰ ਲਿਆਂਦਾ ਉਹੋ ਜਿਹਾ ਉਹ ਉੱਧਰ ਲਿਆਈ। ਪਹਿਲੀ ਗੱਲ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਕੁੜੀ ਨੇ ਪਾਠ ਕਰਾਇਆ ਸੀ, ਤੁਸੀਂ ਜਾ ਕੇ ਨਹੀਂ ਖੜੇ, ਉਹ ਫੇਰ ਵੀ ਤੁਹਾਡਾ ਇੱਥੇ ਕਰਨ ਆਈ ਆ। ਅਸੀਂ ਕੋ ਜਾ ਕੇ ਖੜੀ ਆ, ਆਪ ਕਿੰਨਾ ਕਾ ਆ ਕੇ ਖੜਦੀ ਆ ਸਾਡੇ ਕੋਲ। ਨਾ ਕਿੱਦੇ ਉਹ ਟਲੀਏ ਤਿੱਥ ਤਿਆਰ ਤੋਂ, ਤੁਸੀਂ ਸਾਦੇ ਹੀ ਨਹੀਂ ਉਹਨੂੰ। ਅਸੀਂ ਨਹੀਂ ਸਾਦਦੇ, ਵੇਖ ਲੈ ਕਿਵੇਂ ਚਾਂਬਲੀ ਹੈਗੀ ਆ, ਤੈਨੂੰ ਵੇਖ ਕੇ ਉਹ ਚਾਂਬਲੀ, ਜਿੱਦਾਂ ਦੀ ਅਸਲ ਤਾਂ ਤੂੰ ਆਈ ਹੈ ਨਾ, ਤੂੰ ਹੀ ਅੱਗ ਪਾਈ ਆ, ਪਹਿਲਾਂ ਉਹ ਤਾਂ ਚੰਗੀ ਭਲੀ ਸੀ। ਆਹੋ ਮੈਂ ਪਾਈ ਆ, ਉਹਨੂੰ ਨਾ ਸਮਝਾਈਓ ਬੱਡੀ, ਹਾਂ ਤੂੰ ਤਾਂ ਬੱਡੀ ਦੀ ਪੱਖ ਕਰੋਗੇ। ਨਾ ਤੇਰੇ ਨਾਲ ਕੋਈ ਬੈਰ ਆ ਸਾਡਾ, ਜਿੱਡੀ ਤੇਰੀ ਜੀਭ ਲੱਗੀ ਆ, ਤੇਰੇ ਜੀਭ ਨੂੰ ਕਹਿੰਦੇ ਮਾੜੀ ਮੋਟੀ ਗੰਢ ਪਿਆ ਕਰੇ। ਬੈਰ ਤੁਹਾਡਾ ਸਾਰਿਆਂ ਦਾ ਮੇਰੇ ਨਾਲ, ਹਾਂ ਕਦੇ ਆ ਕੇ ਖੜੇ ਮੇਰੇ, ਅੱਛਾ ਲਾਂਬਾ ਦੇਣ ਆ ਗਏ, ਕਦੇ ਉਹ ਆ ਕੇ ਖੜੀ ਮੇਰੇ ਕੋਲ ਪੁੱਛੇ ਤੂੰ ਕਦੇ। ਤੇ ਜਦੋਂ ਮੈਂ ਆਉਣੀ ਆ ਤੇ ਜਾ ਕੇ ਤੂੰ ਅੰਦਰ ਪੈ ਜਾਂਦੀ ਆ, ਮੈਂ ਇੱਥੇ ਬਹਿ ਕੇ ਮੁੜ ਜਾਂਦੀ ਆ। ਆਹੋ ਮੰਮੀ, ਇੱਧਰ ਆ ਕੇ ਤਾਂ ਤੂੰ ਬੈਠੀ ਰਹਿਣੀ ਹੈ, ਨੰਬਰਦਾਰੀ ਕਰਦੀ, ਉੱਧਰ ਤੂੰ ਸਾਰਾ ਅੱਗੇ ਪਿੱਛੇ ਕੰਮ ਕਰਦੀ ਫਿਰਦੀ ਆ, ਕੀ ਗੱਲ? ਨਾ ਕੀ ਗੱਲ ਨੂੰ, ਉਧਰ ਤੇ ਮੈਂ ਰੋਟੀਆਂ ਖਾਣੀ ਆ ਤਾਂ ਭਾਂਡੇ ਮਾਂਜਦੀ ਆ, ਨਾ ਤੇਰੇ ਭਾਂਡੇ ਕਾਹਤੋਂ ਚੱਕਾਂ, ਪਾਣੀ ਦੀ ਘੁੱਟ ਤਾਂ ਕਦੇ ਪੁੱਛੀ ਨਹੀਂ ਮੈਨੂੰ ਆਈ ਨੂੰ। ਬਸ ਮੰਮੀ ਮੇਰੇ ਕੋਲ ਆਉਣ ਦੀ ਲੋੜ ਨਹੀਂ, ਠੀਕ ਹੈ ਨਾ, ਨਾ ਮੈਂ ਤੇਰੇ ਤੋਂ ਕੰਮ ਕਰਵਾਵਾਂ, ਨਾ ਮੈਨੂੰ ਲੋੜ ਹੈ, ਮੈਂ ਤਾਂ ਆਪਦਾ ਆਪ ਹੀ ਕਰ ਲੈਣੀ ਆ। ਤੂੰ ਕਿਹੜਾ ਸਾਨੂੰ ਕੁਝ ਸਮਝਦੀ, ਅਸੀਂ ਕਿਹੜਾ ਤੇਰੇ ਕੁਛ ਹੈਗੇ ਆ। ਆਹੋ ਜਿਹੋ ਜਿਹਾ ਮੇਰੀ ਧੀ ਨੂੰ ਸਮਝਿਆ ਉਹੋ ਜਿਹਾ ਮੈਨੂੰ ਸਮਝਦੇ ਹੋ, ਨਾ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਉਹਦੀ ਵਾਕੜੀ ਰੋਂਦੀ ਗਈ ਆ, ਉਹਨੇ ਨਾ 2 ਦਿਨ ਲਾਉਣੇ ਸੀਗੇ ਤੇ ਦੂਜੇ ਦਿਨ ਹੀ ਮੁੜ ਗਈ ਸੋਡੀ ਮਾਰੀ, ਆ ਸਾਡੇ ਕੰਜਰ ਕਲੇਸ਼ ਨੇ ਇੱਕ ਦਿਨ ਨਹੀਂ ਸਾਹ ਲੈਣ ਦਿੱਤਾ ਉਹਨੂੰ। ਮਿੰਟ 'ਚ ਜਾ ਕੇ ਹਨਾ ਪੱਟੀ ਬਣਾਤੀ ਤੈਨੂੰ, ਖੇਖਣ ਕਰਨ ਲੱਗ ਗਈ ਜਾ ਕੇ, ਤੂੰ ਉਹਦੇ ਪਿੱਛੇ ਲੱਗ ਕੇ ਆ ਗਈ ਮੇਰੇ ਕੋਲ। ਨਾ ਖੇਖਣ ਕਰਨ ਨੂੰ ਉਹ ਕਿਹੜਾ, ਜਾਣ ਕੇ ਕਰਦੀ, ਜਿਹੜਾ ਕੁਝ ਤੂੰ ਕਿਹਾ ਉਹੀ ਮੈਨੂੰ ਦੱਸਿਆ ਉਹਨੇ ਜਾ ਕੇ। ਮੈਂ ਇਹੋ ਜਿਹਾ ਕੁਝ ਨਹੀਂ ਕਿਹਾ, ਕੁਝ ਤਾਂ ਉਹਦੇ ਕੋਲ ਗੱਲਾਂ ਬਣਾ ਕੇ ਲਾਤੀਆਂ ਹਾਂ, ਲੜਾਈ ਕਰਨਾ ਚਾਹੁੰਦੀ ਆ ਤਾਂ ਬਸ ਕਰਨੀ, ਮੈਂ ਜਾਣਦੀ ਆ ਤੈਨੂੰ ਬਲਦੀ ਤੇ ਫੂਸ ਪਾਉਣ ਵਾਲੀ ਆ ਤੂੰ ਸਾਰਾ ਦਿਨ, ਆਹੀ ਗੱਲ ਰਾਜਪਾਲ ਦੇ ਭਰੀ ਜਾਂਦੀ ਆ ਸਾਰਾ ਦਿਨ ਤੂੰ। ਮਾਂ ਮੈਨੂੰ ਬਾਲਾ ਬੋਲਣ ਦੀ ਲੋੜ ਨਹੀਂ, ਠੀਕ ਹੈ ਨਾ, ਜਿਹੜਾ ਕੰਮ ਆਈ ਹੈ ਹੋ ਗਿਆ ਤੇਰਾ, ਚੱਲ ਵਗ ਜਾ ਹੁਣ ਤੂੰ ਵੀ ਇੱਥੋਂ। ਮੈਂ ਵਗ ਜੂਗੀ, ਤੂੰ ਕੀ ਪੇਕਿਆਂ ਤੋਂ ਲੈ ਕੇ ਆਈ ਆ, ਸਾਰਾ ਕੁਝ ਮੇਰਾ ਹੀ ਆ, ਮੇਰੀ ਮਰਜ਼ੀ ਆ ਜਾਵਾਂ, ਮੇਰੀ ਮਰਜ਼ੀ ਆ ਨਾ ਜਾਵਾਂ। ਜੇ ਬੈਠੀ ਆ ਤਾਂ ਬੈਠੀ ਰਹਿ, ਕਿਉਂ ਇੱਧਰ ਤੂੰ ਮੇਰੇ ਨਾਲ ਲੜਨ ਨਹੀਂ ਆਉਂਦੀ ਨੀ, ਜਦੋਂ ਵੀ ਆਉਂਦੀ ਆ। ਮੈਂ ਤਾਂ ਆਪਦੀ ਮਰਜ਼ੀ ਨਾਲ ਜਾਊਂਗੀ, ਮੇਰਾ ਵੀ ਘਰ ਆ ਇਹ, ਖੜੀ ਹੋ ਜਾ, ਮੈਂ ਤਾਂ ਪੈਣੀ ਆ ਇੱਥੇ। ਪੈ ਜਾ, ਆ ਜਾਣ ਦੇ ਰਾਜਪਾਲ ਨੂੰ ਨਾਲੇ, ਉਹਦੇ ਨਾਲ ਕਰੂੰਗੀ ਗੱਲ। ਆਹੋ ਕਰ ਦੇ ਜਿੰਨਾ ਗੱਲ ਕਰਨੀ। ਜਾ ਸੌਂ ਜਾ, ਕਰ ਲੈ ਫੋਨ ਆਪਦੇ ਮਾਂ ਪਿਓ ਨੂੰ, ਹੋਰ ਤਾਂ ਕੋਈ ਕਿੱਤਾ ਨਹੀਂ, ਸੋਨੂੰ ਘਰ ਪਾੜ ਕੇ ਰੱਖਤਾ ਮੇਰਾ, ਇਹੋ ਜਿਹੀਆਂ ਆਈਆਂ ਨੇ ਉੱਜੜੇ ਉੱਖੜੇ ਘਰਾਂ ਦੀਆਂ। ਮੰਮੀ ਦਾ ਫੋਨ ਆ ਗਿਆ। ਹੈਲੋ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ? ਵਧੀਆ ਮੰਮੀ, ਤੁਸੀਂ ਦੱਸੋ। ਠੀਕ ਹੈ, ਬਹੁਤ ਵਧੀਆ ਬਸ, ਹੋਰ ਸਾਰੇ ਠੀਕ ਹੈ ਘਰੇ? ਹਾਂਜੀ ਵਧੀਆ ਸਾਰੇ ਘਰੇ। ਕੀ ਕਰੀ ਜਾਂਦੇ ਸੀ ਤੁਸੀਂ? ਬਸ ਕੁਛ ਨਹੀਂ ਪੁੱਤ, ਕੰਮ ਜਨ ਵੇੜ ਕੇ ਬੈਠੀ ਸੀ ਮੈਂ ਵੀ। ਅੱਛਾ, ਹਾਂ ਤੇ ਉਹ ਮੈਂ ਤਾਂ ਨਾ ਕਹਿੰਦੀ ਸੀਗੀ। ਹਾਂਜੀ ਮੰਮੀ। ਤੇਰੇ ਨਾ ਭਰਾ ਨੂੰ ਦੇਖਣਾ ਆਉਣਾ ਗਾ। ਸੱਚੀ? ਹਾਂ। ਅੱਛਾ, ਤੇ ਤੁਸੀਂ ਨਾ ਵੀ ਦੋਨੇ ਭੈਣਾਂ ਆ ਜਿਓ, ਚੰਗਾ? ਦੋਨਾਂ ਨੂੰ ਕੀ ਲੋੜ ਸੀ ਮੰਮੀ, ਮੈਂ ਹੀ ਆ ਜਾਂਦੀ। ਲੈ ਐਵੇਂ ਇਕੱਲੀ ਨੇ ਥੋੜੀ ਹੋਣਾ ਗਾ, ਦੋਨੇ ਆਇਓ ਨਾਲ, ਤੇ ਨਾਲ ਤੇਰੀ ਸੱਸ ਨੂੰ ਵੀ ਲੈ ਕੇ ਆਇਓ, ਚੰਗਾ? ਇੰਨੇ ਜਣੇ ਕੀ ਕਰਨਾ ਮੰਮੀ? ਲੈ ਕਰਨਾ ਕਿਉਂ ਨੀ ਗਾ, ਆਪਾਂ ਵੀ ਦਿਖਾਉਣਾ ਗਾ ਪੁੱਤ ਉਹਨਾਂ ਨੂੰ ਵੀ ਸਾਡੇ ਰਿਸ਼ਤੇਦਾਰ ਹੈਗੇ ਆ ਭੈਣ ਭਾਈ, ਇੰਨੇ ਵਧੀਆ ਘਰੋਂ ਰਿਸ਼ਤਾ ਆਇਆ ਉਹਨਾਂ ਦਾ। ਚਲੋ ਠੀਕ ਹੈ, ਜੇ ਤੁਸੀਂ ਕਹੋਗੇ ਤਾਂ ਫਿਰ ਮੈਂ ਲੈ ਆਉਂਗੀ ਸਾਰਿਆਂ ਨੂੰ। ਹਾਂ ਸਾਰੇ ਜਣੇ ਆਇਓ, ਠੀਕ ਹੈ? ਠੀਕ ਹੈ ਮੰਮੀ। ਚਲ ਠੀਕ ਹੈ ਪੁੱਤ, ਚੰਗਾ।
ਲੈ ਹੁਣ ਉਹਨਾਂ ਨੂੰ ਵੀ ਲਿਜਾਣਾ ਪਊਗਾ ਨਾਲ। ਗੁੱਸਾ ਕਿਉਂ ਕਰਦੀ ਆ? ਮੈਂ ਤਾਂ ਉਹ ਗੱਲ ਕਹਿਤੀ ਤੈਨੂੰ, ਇਹਦੇ ਵਿੱਚ ਗੁੱਸੇ ਵਾਲੀ ਕਿਹੜੀ ਗੱਲ ਹੈ? ਨਾ ਗੁੱਸਾ ਕਰਨ ਵਾਲੀ ਗੱਲ ਹੀ ਆ ਭੈਣੇ, ਹਰਖ ਤਾਂ ਆਉਂਦਾ ਹੀ ਆ। ਫਿਰ ਜੇ ਇੱਧਰ ਆਉਣੀ ਆ ਤਾਂ ਇਹ ਨੱਕ ਬੁੱਲ ਕੱਢਦੀ ਹੈ, ਜੇ ਉੱਧਰ ਬੈਠੀ ਆ ਤਾਂ ਉਹ ਕਹਿੰਦੀ ਸਾਰਾ ਦਿਨ ਆ ਕੇ ਮੇਰੇ ਕੱਲੇ 'ਤੇ ਬੈਠੀ ਹੈ। ਚੱਲ ਕਹਿੰਦੇ ਹੁੰਦੇ ਸੱਸ ਨੂੰ ਲੜੀਆਂ ਇੱਕ ਚੁੱਲ੍ਹੇ ਚੜੀਆਂ, ਇਹ ਤਾਂ ਨਾ ਆਂਢ ਗੁਆਂਢ 'ਚ ਦੱਸਦੀ ਆ। ਉੱਥੇ ਮੈਂ ਆਈ ਉੱਥੇ ਮੈਨੂੰ ਵੀ ਕਹਿੰਦੀ ਦੇਖ ਲਾ ਤਾਈ ਮੇਰੀ ਨਣਦ ਆਈ ਹੈ ਸਾਡੇ ਕੰਨੀ ਨੇ, ਉਹਦੀ ਐਡੀ ਚੰਦਰੀ ਆ ਕਹਿੰਦੀ, ਉਦੋਂ ਚੰਦਰੀ ਮੇਰੀ ਸੱਸ ਹੈ ਕਹਿੰਦੀ ਜਿਹੜੀ ਆਉਣ ਨਹੀਂ ਦਿੰਦੀ। ਮੈਂ ਤਾਂ ਕਹਿੰਦੀ ਇਹੋ ਜਿਹੀ ਸੱਸ ਕਿਸੇ ਦੇ ਨਾ ਹੋਵੇ, ਭਲਾ ਮਾੜਾ ਹੀ ਨਹੀਂ ਹੁੰਦਾ ਤੈਨੂੰ ਤਾਂ। ਮੇਰੀ ਗੱਲ ਸੁਣ ਭੈਣੇ, ਅੱਛਾ ਕੁੜੀ ਦੇ ਪਾਠ ਖੜਾ ਆ ਜਾ ਕੇ ਨਹੀਂ ਖੜੇ ਦੋਨੇ ਭਰਾ ਨਾ, ਹੱਕ ਸੀ ਇਹਨਾਂ ਦਾ ਜਾਣ ਦਾ। ਉਹ ਫਿਰ ਵੀ ਦੋਨਾਂ ਨੂੰ ਘਰੇ ਬੈਠਣਾ ਨੂੰ ਲੀੜੇ ਦੇ ਗਈ, ਨਾਲੇ ਮੇਰੇ ਮੁੰਡਿਆਂ ਨੂੰ, ਨਾਲੇ ਨੂੰਹਾਂ ਨੂੰ। ਅੱਛਾ ਲੀੜੇ ਤਾਂ ਫੜ ਕੇ ਧਰ ਲਏ ਤੇ ਉਲਟਾ ਕਹਿੰਦੀ ਆ ਕਿ ਤੂੰ ਸਾਡੇ ਘਰੇ ਨਾ ਆਇਆ ਕਰ ਆਹ ਕਹਿੰਦੀ। ਨਾ ਮੇਰੀ ਗੱਲ ਸੁਣ, ਫਿਰ ਉਹਦਾ ਤੀ ਧਿਆਣੀ ਦਾ ਕੀ ਹੱਕ ਸੀ ਇਹਨਾਂ ਨੂੰ ਕੱਪੜੇ ਦੇਣ ਦਾ, ਜਦੋਂ ਇਹਨਾਂ ਦਾ ਹੱਕ ਸੀ ਦੇਣ ਜਾਣ ਦਾ ਉੱਥੇ ਕੱਪੜਾ ਲੀੜਾ ਲਿਜਾਣ ਦਾ। ਚੱਲ ਭਾਵਾਂ ਜਮਾ ਨਾ ਦੇਣ, ਜਾ ਕੇ ਤਾਂ ਖੜ ਜਾਣ, ਉਹਦੇ ਘਰੇ ਤਾਂ ਆਪਦੀ ਬਥੇਰਾ ਕੁਛ ਹੈਗਾ, ਉਹ ਤਾਂ ਭੁੱਖੀ ਨਹੀਂ ਨਾ ਚੀਜ਼ਾਂ। ਇਹ ਤਾਂ ਗੱਲ ਠੀਕ ਹੈ, ਗੱਲ ਤਾਂ ਆਏ ਆ ਵੀ ਭੈਣ ਭਰਾ ਮੌਕੇ 'ਤੇ ਜਾ ਵੜੇ, ਧੀ ਪੁੱਤ ਦਾ ਵੀ ਪੜਦਾ ਰਹਿ ਜਾਂਦਾ ਹੁੰਦਾ। ਹਾਂ ਤੈਨੂੰ ਪਤਾ ਕਿੱਡਾ ਹੌਸਲਾ ਵੱਧ ਹੈ ਵੀ ਮੇਰੇ ਭੈਣ ਭਰਾ ਆ ਗਏ, ਜਦੋਂ ਕੋਈ ਜਾਂਦਾ ਨਹੀਂ ਨਿਦਰੀ ਜੀ ਹੋ ਕੇ ਬੈਠੀ ਰਹਿੰਦੀ ਹੈ ਵਿਚਾਰੀ। ਮੈਂ ਆ ਵੀ ਚੱਲ ਮੈਂ ਦੋ ਦਿਨ ਲਾਇਆ, ਫਿਰ ਵੀ ਆਈ ਫਿਰ ਵੀ ਸਾਡਾ ਪਰਵਾਹ ਚੰਗਾ ਗਾ, ਉਹਨੇ ਫਿਰ ਵੀ ਜੋ ਅੱਛਾ ਲੀੜਾ ਕੱਪੜਾ ਭਾਈ ਜਿਹੜਾ ਲਿਆਈ ਸੀ ਉਹ ਪਾ ਲਏ ਝੋਲੇ 'ਚ ਦੋਨਾਂ ਜਣਿਆਂ ਨੂੰ ਪਾ ਲਏ, ਤੇ ਉਹ ਤਾਈ ਨੂੰ ਕਹਿੰਦੀ ਤੂੰ ਸਾਡੇ ਘਰੇ ਨਾ ਆਇਆ ਕਰਾਂ, ਕਿ ਜੇ ਉੱਧਰ ਆਉਣੀ ਉਹਨੇ ਤਾਂ ਉੱਧਰ ਹੀ ਰਿਹਾ। ਉਹ ਮਰ ਗਈ ਕੁੜੀ ਨੂੰ ਕਹਿੰਦੀ, ਕੁੜੀ ਨੂੰ ਕਹਿੰਦੀ ਤੇ ਉਹ ਗਈ ਹੈਗੀ। ਮੈਂ ਜਾਏ ਖਾਣੇ ਦੀ ਇਹਨੂੰ ਅਕਲ ਉਕਲ ਨਹੀਂ ਸਿਖਾਈ ਕਿਸੇ ਨੂੰ ਵੀ ਐਂ ਬੋਲਦੇ ਹੁੰਦੇ ਆ? ਅਕਲ ਕਰ ਭੈਣੇ, ਇੱਕ ਦੂਜੀ ਨੂੰ ਦੇਖ ਕੇ ਚਾਂਬਲ ਜਾਂਦੇ ਆ, ਤੇ ਉਹਨੇ ਦੋ ਦਿਨ ਵਿਚਾਰੀ ਨੇ ਲਾਉਣੇ ਸੀ, ਉਹ ਦੂਜੇ ਦਿਨ ਹੀ ਮੁੜ ਗਈ। ਵੱਡੀ ਤਾਂ ਤੇਰੀ ਮਾੜੀ ਮੋਟੀ ਚੱਜ ਦੀ ਹੋ ਗਈ, ਉਹ ਵੀ ਇਹੋ ਜਿਹੀ ਹੈ। ਇਹਨੂੰ ਦੇਖ ਕੇ ਭੈਣੇ ਉਹ ਵੀ ਚਾਂਬਲ ਕੀ, ਪਹਿਲਾਂ ਬਥੇਰੀ ਚੰਗੀ ਸੀ ਉਹ ਵੀ। ਮੁੰਡੇ ਨੀ ਕੁਛ ਕਹਿੰਦੇ? ਨੀ ਮੁੰਡੇ ਤਾਂ ਮਗਰ ਲਾ ਲੈਂਦੇ ਆ। ਹੁਣ ਮੈਂ ਜਾਏ ਹੁਣ ਸੌ ਸੌ ਭਰ ਤੂੰਗੀ ਰਾਜਪਾਲ ਨੂੰ, ਐਂ ਕਹੇਗੀ ਤੇਰੀ ਮਾਂ। ਰਾਜਪਾਲ ਤਾਂ ਉਦੋਂ ਕਹਿੰਦਾ, ਕਹਿੰਦਾ ਅਸੀਂ ਕੀ ਲੈਣਾ ਤਾਈ ਇਹਨਾਂ ਤੋਂ, ਨਾ ਮੇਰੀ ਮਾਂ ਨੂੰ ਸਿਆਣੀ ਸੀ ਨਾ ਮੈਂ ਉਹਦੇ ਆਪਦੇ ਭਾਈ ਭਰਜਾਈ ਨੂੰ ਸਿਆਣਾ, ਕਹਿੰਦਾ ਨੀ ਕਿਸੇ ਨੂੰ ਕੀ ਲੈਣਾ। ਚੱਲ ਮੇਰਾ ਕੀ ਹੈ, ਨਾ ਮੈਨੂੰ ਸਿਆਣਨ ਨਾ ਮੇਰੀ ਧੀ ਨੂੰ ਸਿਆਣਨ, ਜੱਗ ਤਾਂ ਵੇਹਦਾ ਹੀ ਹੈ, ਜੱਗ ਸਵੇਰ ਨੂੰ ਮਿਹਣੇ ਦੇਊਗਾ ਜਦੋਂ ਮੈਂ ਮਰ ਗਈ। ਇਹੀ ਮੂੰਹ 'ਚ ਮੂੰਹ ਦੇਣਗੇ ਲੋਕ ਜਿਹੜੇ ਹੁਣ ਗੱਲਾਂ ਕਰਦੇ। ਮਿਹਣੇ ਤਾਂ ਦੇਊਗਾ ਜਦੋਂ ਇਹ ਲੋਕਾਂ ਕੋਲ ਗੱਲਾਂ ਕਰਦੀ ਹੈ, ਕੱਲ੍ਹ ਨੂੰ ਉੱਠ ਕੇ ਉਹ ਇਹਨੂੰ ਗੱਲਾਂ ਕਹਿਣਗੇ। ਅਗਲਾ ਤੈਨੂੰ ਪਤਾ 70 'ਤੇ ਬੈਠਾ ਨਹੀਂ ਖੜਦਾ ਹੁੰਦਾ ਮਿਹਣੇ ਮਾਰ ਨੂੰ, ਉਹ ਤਾਂ ਪਤਾ ਹੀ ਹੈ ਬੰਤੂ ਆਪਾਂ ਨੂੰ, ਗੱਲ ਤਾਂ ਅਗਲਾ ਵਿੱਚ ਦੀ ਕੱਢ ਹੀ ਦਿੰਦਾ। ਗੱਲ ਤਾਂ ਬਾਈ ਕੱਢਣੀ ਹੈ, ਕਢਾਉਂਦੀਆਂ ਇਹੋ ਜਿਹੀਆਂ, ਜੇ ਕੋਈ ਕਰਤੂਤ ਹੋਊ ਤਾਂ ਕੋਈ ਸਰੀਕੇ ਕਬੀਲੇ 'ਚ ਦਿਖਾਉਣੀ ਆ ਵੀ ਅਸੀਂ ਆਹ ਚੰਗਾ ਕੰਮ ਕੀਤਾ, ਫੇਰ ਹੀ ਅਗਲਾ 70 'ਤੇ ਬਹਿ ਕੇ ਸਲਾਹੂਗਾ, ਨਹੀਂ ਤੂੰ ਦੇਖ ਲਈ ਇਹਨਾਂ ਨੂੰ ਫੁੱਲ ਪੈਂਦੇ। ਇਹਨਾਂ ਨੂੰ ਕੀ ਸਲਾਹਣਾ ਹੈ, ਪਤਾ ਹੀ ਹੈ ਦੋਨਾਂ ਦਾ ਇਹੋ ਜਿਹਾ ਕੱਪੜਿਆਂ ਦਾ। ਮੇਰੀ ਤਾਂ ਨਾ ਆਊਗੀ। ਨਹੀਂ ਚੱਲ ਵਿਚਾਰੀ, ਉਹ ਤਾਂ ਉਹੀ ਗੱਲ ਹੈ, ਕਿੱਥੇ ਨਿਕਲਿਆ ਜਾਂਦਾ, ਆਪਾਂ ਕਿੰਨਾ ਕੁ ਜਾਂਦੇ ਹਾਂ ਆਪਦੇ ਘਰਾਂ 'ਚ ਕਬੀਲਦਾਰੀ 'ਚ, ਜਦੋਂ ਵੱਡੀ ਕਬੀਲਦਾਰੀ ਹੋ ਗਈ ਉਹੀ ਨਹੀਂ ਜਾਇਆ ਜਾਂਦਾ, ਹੁਣ ਆ ਜਾਂਦੀ ਹੈ ਜਿੰਨਾ ਚਿਰ ਤੂੰ ਬੈਠੀ ਆ ਉਹਨਾਂ ਚਿਰ ਧੀ ਨਾਲ ਪੇ ਧੀ ਦੇ ਪੇਕੇ ਆਉਂਦੇ ਆ। ਤਾਂ ਕਹਿੰਦੀਆਂ ਨਾ ਅੱਗੇ ਜਿੱਦਾਂ ਤੂੰ ਆ ਕੇ ਉੱਧਰ ਹੀ ਆ ਕੇ ਮੁੜ ਜਾ ਆ ਕਹਿੰਦੀ ਰਾਜਪਾਲ ਦੇ ਘਰੇ ਆ ਜਾਈ। ਨਹੀਂ ਨਹੀਂ ਸ਼ਰਮ ਨਹੀਂ ਆਈ, ਤੂੰ ਆਪਦੇ ਪੇਕੇ ਜਾਂਦੀ ਹੈ ਜੇ ਤੈਨੂੰ ਕੋਈ ਐਂ ਕਹੇਗਾ। ਨਾ ਵੀ ਮੇਰਾ ਇੱਧਰ ਵੀ ਭਾਈ ਉਹਨਾਂ ਹੀ ਹੱਕ ਆ, ਮੇਰਾ ਪੋਤਾ ਮੇਰੇ ਪੁੱਤ ਦਾ ਘਰ ਹੈ, ਮੈਂ ਹੀ ਦਿੱਤਾ ਵੰਡ ਕੇ, ਤੂੰ ਕਿੱਥੋਂ ਲਿਆਈ ਆ? ਹਾਂ ਤੈਨੂੰ ਤਾਂ ਦੋਨੇ ਇੱਕੋ ਜਿਹੇ ਆ, ਹੱਕ ਤਾਂ ਦੋਨੇ ਮੇਰੀ ਧੀ ਨੂੰ ਇੱਕੋ ਜਿਹੇ ਆ। ਹਾਂ ਹੁਣ ਐਂ ਗੱਲ ਹੈ, ਹੁਣ ਮੈਂ ਤਾਂ ਇੱਧਰ ਆਈ ਸੀ, ਮੈਂ ਤਾਂ ਭਾਈ ਲੜ ਦੁੱਖ ਕੇ ਆਈ ਹਾਂ, ਬੇਚਾਰੀ ਰੋਂਦੀ ਗਈ ਹੋਊਗੀ, ਹੈ ਕੁੜੀ ਰੋਂਦੀ ਗਈ, ਹੋਰ ਮਸਤ ਲਾ ਕੇ ਆਈ ਆ।
ਫੁੱਟ ਜਾਏ ਖਾਣੇ ਦੀਆਂ ਇਹੋ ਜਿਹੀਆਂ ਕਿ ਨਿਦਰੀਆਂ ਇਹਨੇ ਤਾਂ ਐਂ ਕਹਿੰਦਾ ਤੇ ਉਹ ਦੂਜੀ ਅੰਦਰੋਂ ਵੀ ਨਿਕਲੀ ਮੁੰਡਿਆਂ ਚ ਨੀ ਦਾਮ ਹੈ ਦੋ ਮਾਰਨ ਗੁੱਤਨੀਆਂ ਚ ਕਰ ਲੈਣ ਸਿੱਧੀਆਂ ਇਹਨਾਂ ਨੂੰ ਗੱਲ ਤਾਂ ਉਹੀ ਹੈ ਵੀ ਉਹ ਮੰਗਣ ਲੱਗਦੇ ਆ ਭੈਣੇ ਇੱਕ ਦੂਜੇ ਦੇਖ ਕੇ ਚਾਂਬਲ ਗਿਆ ਟੱਬਰ ਮੇਰਾ ਗੱਲ ਸਹੀ ਹੈ ਚੱਲ ਕੋਈ ਨਾ ਜੇ ਤੇਰੇ ਆਖੇ ਲੱਗਦੀ ਆ ਤੂੰ ਸਮਝਾ ਦਿਆ ਕਰ ਦੇ ਦਿਆ ਕਰ ਵੱਤ ਮਾੜੀ ਮੋਟੀ ਨਹੀਂ ਨਹੀਂ ਮੇਰਾ ਕਿੱਥੇ ਟਾਈਮ ਲੱਗਦਾ ਬੰਦ ਤੋਂ ਮੈਂ ਤਾਂ ਹੁਣ ਉਹ ਸੁਰਜੀਤ ਹੋ ਕੇ ਜਾਂਦੀ ਸੀ ਇੱਧਰ ਮੈਨੂੰ ਕੰਮ ਸੀ ਥੋੜਾ ਜਿਹਾ ਮੈਂ ਉਹਨਾਂ ਦੇ ਘਰੇ ਜਾ ਕੇ ਆਉਂਦੀ ਹਾਂ ਚੱਲ ਕੋਈ ਨਾ ਹਾਂ ਚੰਗਾ ਫਿਰ ਨਹੀਂ ਹੋਵੇ ਤੇਰੀ ਵਰਗੀ ਨਾਲ ਬਾਏ ਹਕਾਰੀ ਹੋਈ ਸੀ ਦੂਜੇ ਦੀ ਨੂੰਹ ਉਹ ਆਏ ਬੋਲਦੇ ਆ ਦੇਖੀ ਜਾਈ ਜਿੱਦੇ ਮੇਰੀਆਂ ਨੂੰਹਾਂ ਆਈਆਂ ਮੇਰੀਆਂ ਨੂੰਹਾਂ ਦੇ ਮੂੰਹ ਤੇ ਬੋਲ ਨਹੀਂ ਹੋਣਾ ਹੁਣ ਪਤਾ ਲੱਗਦਾ ਨਾ ਲਜਾਵਾਂ ਹਰ ਹਾਂਜੀ ਡੈਡੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ ਕਿਵੇਂ ਆ ਵਧੀਆ ਵਧੀਆ ਤੁਸੀਂ ਦੱਸੋ ਠੀਕ ਹੋ ਠੀਕ ਆ ਪੁੱਤ ਬਸ ਘਰੇ ਸੀ ਬਸ ਜਾਈ ਜਾਂਦਾ ਸੀਗਾ ਘਰ ਨੂੰ ਬਿੱਲ ਜਾ ਭਰ ਕੇ ਆਇਆ ਸੀ ਅੱਛਾ ਤੇ ਉਹ ਪੁੱਤ ਮੈਂ ਐਂ ਕਹਿੰਦਾ ਜੀ ਤੁਹਾਨੂੰ ਮੈਂ ਕਿਹਾ ਉਹ ਆਪਣੇ ਦਿਮਾਗ ਦੇਖਣ ਵਾਲੇ ਆਉਣਗੇ ਰਿਸ਼ਤੇ ਵਾਲੇ ਅੱਛਾ ਅੱਛਾ ਚਲੋ ਵਧੀਆ ਗੱਲ ਆ ਫਿਰ ਤਾਂ ਵਧਾਈਆਂ ਤੁਹਾਨੂੰ ਤੇ ਤੁਸੀਂ ਆਇਓ ਲਾਜ਼ਮੀ ਹੈ ਨਾਲੇ ਘਰੇ ਨਾ ਹੀ ਸਨੇਹਾ ਕੁੜੀ ਨੂੰ ਕਿੱਦਾਂ ਆਉਣਗੇ ਅੱਜ ਹੀ ਕਿ ਕੱਲ ਨੂੰ ਮੈਂ ਕੱਲ ਨੂੰ ਆਉਣਗੇ ਕੱਲ ਨੂੰ ਠੀਕ ਆ ਕੋਈ ਨਹੀਂ ਹਰਪ੍ਰੀਤ ਨੂੰ ਦੱਸ ਦੂੰਗਾ ਮੈਂ ਹਾਂ ਦੱਸੀ ਪੁੱਤ ਘਰੇ ਤੇ ਤੁਸੀਂ ਆਇਓ ਦੋਨੇ ਜੀ ਠੀਕ ਆ ਹੋਰ ਆ ਠੀਕ ਹੋ ਤੁਸੀਂ ਸਿਹਤ ਹਾਂ ਹਾਂ ਠੀਕ ਆ ਪੁੱਤ ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ ਬੜਾ ਡੇ ਮਜ਼ਾ ਬੋਲਦੇ ਹੋ ਮਹਾਂ ਕਿਤੇ ਬਿਮਾਰ ਬਮੂਰ ਪਤਾ ਹੀ ਆ ਜੀ ਇੱਕ ਦੋ ਗੱਲਾਂ ਹੁੰਦੀਆਂ ਬੁੜੀਆਂ ਕੋਲੇ ਪੰਜ ਚਾਰ ਕੋਲੋਂ ਬਣਾ ਕੇ ਛੋਲੀ ਛੱਡ ਦਿੰਦੀਆਂ ਵਾ ਸਾਈ ਅੱਗ ਤੇ ਫੂਸ ਪਾ ਜਾਂਦਾ ਬਸ ਨਾਲੇ ਤੁਸੀਂ ਦੇਖ ਲੋ ਪੁੱਤ ਦੋਨੇ ਭਰਾ ਮੂਨ ਅਰਗੇ ਹੋ ਹੈ ਇਹ ਤਾਂ ਹੈ ਜੀ ਤੇ ਜੇ ਦੋਨੇ ਰਲ ਕੇ ਕੰਮ ਕਾਰ ਕਰੋ ਤਾਂ ਫਿਰ ਕਿਹਦੇ ਲੈਣ ਦੇ ਹੁਣ ਅੱਟੋ ਵਿੱਟ ਹੋ ਕੇ ਬਹਿਗੇ ਚਲੋ ਹਾਂ ਲੋਕ ਤਾਂ ਰੱਜ ਤਾਂ ਲੈਂਦੇ ਆ ਅੱਡੋ ਵਿੱਟ ਕਰਕੇ ਵੀ ਕਿਤੇ ਇਕੱਠੇ ਨਾ ਹੋ ਜਾਣ ਇਤਫਾਕ ਹੁੰਦਾ ਇਕੱਠਿਆਂ ਦਾ ਨਾ ਚਲੋ ਠੀਕ ਆ ਮੈਂ ਤਾਂ ਆਈ ਕਹਿੰਦਾ ਸੀ ਮੈਂ ਕਿਹਾ ਉਹ ਜਿਹੜੇ ਆਉਣਗੇ ਰਿਸ਼ਤਾ ਦੇਖਣ ਵਾਲੇ ਉਹਨਾਂ ਦਾ ਇਕੱਠ ਆ ਘਰੇ ਸਾਰੇ ਤੇ ਠੀਕ ਆ ਜੀ ਠੀਕ ਆ ਕੋਈ ਗੱਲ ਨੀ ਚੰਗਾ ਪੁੱਤ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਚੰਗਾ ਪੁੱਤ ਚੰਗਾ